वाहेगुरु जी का खालसा वाहेगुरु जी की फतेह। माड़ा ध्यान दियो जी, इधर सारे जाने बीबी बैठ जाओ, भैने बैठ जाओ, बापू जी बैठ जाओ, दो मिनट बैठ जाओ, माड़ा ध्यान दियो जी। अज सुपनिया के घर मनुखता की सेवा परिवार वालों जिहड़ा कैंप लगाया गया अखां दा, इस कैंप के शंकरा आई होस्पिटल की महा डाक्टर की टीम पहुंची है जी। भाई जी बैठ जाओ, बैठ जाओ। महा डाक्टर की टीम अज इतने पहुंची है, उन्होंने सारे के चैकअप किए आ। हुण तक करीब 400 मैंबर ओपीटी बेस से उन्हों का चैकअप हो चुका वा। 400 मैंबर जिन्हां दे अखां दे चैकअप होए ने, जिहदे विचों करीब 80 मैंबर आ जिन्हां दे ऑपरेशन होने आ, डॉक्टरां ने सिलैक्ट किए आ। 78 मैंबर 78 ते 35 इस तरह के मरीज सी जिहड़े जिन्हां दी अख दी समस्या थोड़ी मेजर सी, जां इत्थे डॉक्टरां नूं नहीं सी समझ आ रही, उन्होंने हस्पताल च भेजिया जिथे मशीनां दे नाल चैक करके उन्हां दी अखां नूं देखिया जाएगा भी की उन्हों का ऑपरेशन हो सकता कि नहीं हो सकता। जिमें कि असी गल की थी भी साढ़े दो छोटे भरा वीरेंद्र सिंह गड़ेवाल ते सरबजीत सिंह गड़ेवाल, इन्हों की याद के जिहड़े कैंप लाने शुरू किए हुए आ। इस कैंप के आया हुआ हरेक मैंबर उसकी अख की समस्या जिदा की भी मर्जी होवे, चाहे कोई लैंस पैंदा, चाहे कोई होर मेजर ऑपरेट हो रहा, कोई पुतली पैंदी आ, किसी दिया पलकों का कोई ऑपरेट आ, किसी के कोई पर्दे का ऑपरेशन होना, किसी तरह का भी कहते जे अखा का जहान आ, जे अखा नहीं है भरावो दुनिया है नहीं। अज इतने अपने परिवार के अज इस कैंप के करीब 12-13 मैंबर सू मिले सवेरे जिहड़े अखा तो बिल्कुल ब्लाइंड आ। साडे अंदर सुपनिया के घर भी 7 मैंबर इदां दे रहिंदे जिहड़े बिल्कुल ब्लाइंड आ, पर साडे कोले करीब 11 मैंबर इदां दे भी आ जिहड़े बिल्कुल ब्लाइंड सी, उन्हां नूं दिखण लग गया। यह खुशी है जिहड़ी किसे दी जिंदगी च, ब्लैक एंड वाइट काले रंग दी होई जिंदगी दे विच रंग भरने असीं बयान नहीं कर सकते। असीं की महसूस करदे आ जदों किसे बापू नूं पहली वारी मिलीदा, उहनूं पुछीदा बापू तूं मैनूं अज पहली बारी अखां नाल देखिया किवें लग्या, तो वह बोल नहीं सकता, वह जफ्फी पा लैंदा। वह मां जिहड़ी हथ ते हथ फेर फेर के पछाणदी हुंदी सी, जदों वह दूरों आउंदे नूं आ देख लैंदी आ, वह आ गया मेरा पुत्त, वह खुशी महसूस नहीं की जा सकती। तुहाडे घर च तुहाडे दादा जी, किसी के नाना जी, किसी के नानी जी, कोई रिश्तेदार जिहड़े साडे बजुर्ग आ जिन्हां दी किसी वजह करके अखां दी लाइट चले जाती आ, ते असीं अपनियां छोटियां छोटियां समस्यावां करके भी अज टाइम है नहीं, आ कणक दा टाइम आ गया, हुण झोने दा टाइम आ गया, ऐं करदे करदे वक्त निकाल लैंदे आ। वह चिट्टा मोतीए दा ऑपरेशन होना हुंदा, वह मुड़ के काला मोतीआ बन जांदा, उहदा ऑपरेशन भी नहीं हुंदा मुड़ के, जदों अख च काला मोतीआ उतरे आउंदा उहदा कोई हल नहीं हुंदा फिर। इस करके साडी बेनती आ, हर 3 महीनों बाद इत्थे कैंप लगदा अपने, तुसी अपने परिवारक मैंबरां दी अख नाल रिलेटड कोई भी समस्या उहनूं जरूर साडे कोल लैके आवो। जे कोई वड्डी दिक्कत आई है, कोई स्पैशल भी कोई वीर चाहुंदा अखां चैक कराउणियां, कैंप तों बिना भी आपां चैक करा के उहदा ऑपरेशन करा सकदे आ, जिहदा आपां नूं पता भी जे आपां 3 महीने डीकांगे होर ना कोई होर समस्या वध जावे। ते अज जिन्ने भी 80 दे करीब मैंबर जिहड़े 78 मैंबर इत्थे बैठे ने जिन्हां दे अखां दे ऑपरेशन होने आ, एक तां उहनां नूं बेनती आ, हुण तों बाद तुसीं मिठा नहीं खाणा कोई भी चीज़, चाह भी नहीं पीणी मिठे वाली, क्योंकि जदों तुहाडा ऑपरेशन होना कल नूं जां परसों नूं तुहाडी जे शूगर वधी होई फिर ऑपरेशन नहीं जी होना। अज जिहड़े दूरों आए हुए पेशेंट आ, जिहड़े अमृतसर तों आ, कोई फिरोजपुर तों आ, कोई जम्मू तों आ, उहनां नूं अज असीं
ਆਪਰੇਸ਼ਨ ਕਰਾਉਣ ਲਈ ਹਸਪੀਟਲ 'ਚ ਦਾਖਲ ਕਰਾ ਰਹੇ ਹਾਂ। ਜਿਹੜੇ ਸਾਡੇ ਭੈਣ ਭਰਾਵਾਂ ਦੇ ਅੱਖਾਂ ਦੇ ਆਪਰੇਸ਼ਨਾਂ ਵਾਸਤੇ ਅੱਜ ਸਿਲੈਕਸ਼ਨ ਹੋਈ ਆ, ਉਹ ਸਾਡੇ ਕੋਲ ਇੱਥੇ ਰਹਿਣਗੇ, ਉਹਨਾਂ ਨੂੰ ਕੱਲ੍ਹ ਨੂੰ ਬੁਲਾਇਆ ਜਾਊਗਾ ਕਾਕਾ ਜੀ, ਦੂਜਿਆਂ ਨੂੰ ਕੱਲ੍ਹ ਨੂੰ ਦਾਖਲ ਕਰਨਗੇ। ਅੱਜ ਕੀ ਦਿਨ ਹੋ ਗਿਆ? ਸ਼ੁੱਕਰਵਾਰ, ਸ਼ਨੀਵਾਰ। ਜਿਹੜੇ ਭੈਣ ਭਰਾ ਸਾਡੇ ਕੋਲ ਅੱਜ ਇੱਥੇ ਅੱਖਾਂ ਦੇ ਆਪਰੇਸ਼ਨ ਵਾਸਤੇ ਪਹੁੰਚੇ ਹੋਏ ਆ, ਕਿਉਂਕਿ ਅਸੀਂ 16 ਮਾਰਚ ਦਾ ਹੀ ਕੈਂਪ ਲਾਉਣਾ ਚਾਹੁੰਦੇ ਸੀ, ਕਿਉਂਕਿ ਅੱਜ ਦੇ ਦਿਨ ਅੱਜ ਸੱਚ ਪੁੱਛੋ ਮਨ ਨਹੀਂ ਸੀ ਲੱਗਦਾ। ਮੈਂ ਸਵੇਰੇ ਵੀ ਜਦੋਂ ਵੀਡੀਓ ਪਾਈ ਆ, ਕੈਂਪ ਦੀ ਸ਼ੁਰੂਆਤ ਕੀਤੀ ਆ, ਬਿਲਕੁਲ ਹੀ ਮਨ ਨੂੰ ਕੋਈ ਚੰਗਾ ਨਹੀਂ ਸੀ ਲੱਗ ਰਿਹਾ, ਕਿਉਂਕਿ ਅੱਜ ਦੇ ਦਿਨ ਹੀ ਸਾਡਾ ਛੋਟਾ ਭਰਾ, ਕਰੀਬ ਆਹੀ ਸਮਾਂ ਸੀ ਲਗਭਗ 3:30 ਵਜੇ ਦਾ ਜਦੋਂ ਉਹਦਾ ਐਕਸੀਡੈਂਟ ਹੋ ਗਿਆ ਸੀ ਵੀਰ ਦਾ। ਉਹ ਵੀਰ ਆਪਣੇ ਬੱਚਿਆਂ ਨੂੰ ਛੁੱਟੀਆਂ ਹੋਈਆਂ ਸੀ, ਸਹੁਰੀ ਛੱਡ ਕੇ ਆਇਆ ਸੀ ਆਪਣੇ ਬੱਚਿਆਂ ਨੂੰ ਤੇ ਆਪਣੀ ਵਾਈਫ ਨੂੰ। ਉਹਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਸੀ ਵੀ ਤੂੰ ਗੱਡੀ ਨਹੀਂ ਚਲਾਉਣੀ। 2-3 ਮਹੀਨੇ ਪਹਿਲਾਂ ਉਹਨੂੰ ਮਿਰਗੀ ਦਾ ਦੌਰਾ ਪੈ ਗਿਆ ਸੀ। ਉਹਦੇ ਕੋਲ BMW ਗੱਡੀ ਸੀ ਵੱਡੀ, ਹਮੇਸ਼ਾ ਅਸੀਂ ਉਹਦੇ ਨਾਲ ਕੋਈ ਨਾ ਕੋਈ ਦੋਸਤ ਜਾਂਦਾ ਹੁੰਦਾ ਸੀ ਜੇ ਕਿਤੇ ਜਾਣਾ ਗੱਡੀ ਚਲਾ ਕੇ। ਉਸ ਦਿਨ ਵੀ ਸਾਡਾ ਦੋਸਤ ਅਮਨ ਆ ਮੁੰਡਾ, ਉਹ ਗਿਆ ਸੀ ਨਾਲ ਗੱਡੀ ਚਲਾ ਕੇ ਬੱਚਿਆਂ ਨੂੰ ਛੱਡਣ। ਜਦੋਂ ਵਾਪਸ ਆਏ ਤੇ ਅਮਨ ਦਾ ਘਰ ਉਹਦੇ ਘਰ ਤੋਂ 5 ਕਿਲੋਮੀਟਰ ਦੂਰ ਸੀ, ਰਸਤੇ 'ਚ ਸੀ, ਤੇ ਉਹਨੇ ਉਹਨੂੰ ਉੱਥੇ ਲਾਤਾ, ਕਹਿੰਦਾ ਵੀ ਤੂੰ ਰੁਕ ਜਾ। ਤੇ ਉਹਨੇ ਕਿਹਾ ਵੀ ਅਮਨ ਨੇ ਵੀ ਮੈਂ ਤੈਨੂੰ ਘਰੇ ਛੱਡ ਕੇ ਆ ਜਾਊਂਗਾ। ਉਹ ਕਹਿੰਦਾ ਤੈਨੂੰ ਫਿਰ ਕੋਈ ਛੱਡਣ ਆਊਗਾ ਉੱਧਰੋਂ, ਵੀ ਕੋਈ ਨਾ, ਆ ਤਾਂ ਘਰ ਪਿਆ, ਮੈਂ ਚਲੇ ਜਾਣਾ। ਗੱਲ ਕਰਮਾਂ ਦੀ, ਦੁੱਖ ਜਿਹੜਾ ਬੰਦੇ ਨੇ ਝੱਲਣਾ ਸੀ ਅਸੀਂ ਸਾਰਿਆਂ ਨੇ, ਤੇ ਉਹਨੇ ਇਸ ਦੁਨੀਆਂ ਤੋਂ ਜਾਣਾ ਸੀ। ਉਹਨੂੰ ਉੱਥੇ ਘਰ ਲਾਤਾ, ਤੇ ਮੈਂ 2016 'ਚ ਸਾਡੀ ਸੇਵਾ ਸ਼ੁਰੂ ਹੋਈ ਆ, 17 ਦੀ ਗੱਲ ਆ ਇਹ। ਅਸੀਂ ਇੱਕ ਬਜ਼ੁਰਗ ਨੂੰ ਟੂੜਾ ਟੁੱਟਿਆ ਹੋਇਆ ਸੀ, ਫਿਰੋਜ਼ਪੁਰ ਤੋਂ ਸਟੇਸ਼ਨ ਤੋਂ ਚੱਕ ਕੇ ਲੈ ਕੇ ਆਏ ਸੀ ਗੁਰਧਿਆਨ ਸਿੰਘ ਰਾਣੇ ਹੁਣੀ, ਸਾਡੇ ਫਿਰੋਜ਼ਪੁਰ ਦੀ ਟੀਮ। ਉਹ ਮੰਜੇ 'ਤੇ ਪਾਇਆ ਹੋਇਆ ਸੀ, ਉਹਦੀ ਵੀਡੀਓ ਪਾਉਣੀ ਸੀ ਫੇਸਬੁੱਕ 'ਤੇ, ਅਤੇ ਉਹਨੂੰ ਹਸਪਤਾਲ ਦਾਖਲ ਕਰਾਉਣਾ ਸੀ। ਅਤੇ ਮੈਂ ਉਹਨੂੰ ਡੀਕੀ ਜਾਂਦਾ, ਵੀਰਿੰਦਰ ਨੂੰ ਫੋਨ ਕਰੀ ਜਾਂਦਾ ਵੀ ਆ ਜਾ ਤੂੰ ਕਿੱਥੇ ਆ। ਜਦ ਮੈਂ ਉਹਨੂੰ ਫੋਨ ਕੀਤਾ, ਉਹ ਮੈਨੂੰ ਕਹਿੰਦਾ ਬਸ ਬਾਈ ਮੈਂ ਆ ਗਿਆ, 10-15 ਮਿੰਟ 'ਚ ਪਹੁੰਚ ਜਾਣਾ। ਅਤੇ ਅਸੀਂ ਉੱਥੇ ਖੜ੍ਹੇ ਹਾਂ, 15-20 ਮਿੰਟਾਂ ਬਾਅਦ ਸਾਨੂੰ ਫੋਨ ਆਉਂਦਾ ਵੀ ਵੀਰਿੰਦਰ ਦਾ ਐਕਸੀਡੈਂਟ ਹੋ ਗਿਆ। ਤਾਂ ਮੈਨੂੰ ਬਿਲਕੁਲ ਹੀ ਕੋਈ ਡਰ ਨਹੀਂ ਲੱਗਿਆ ਵੀ ਉਹਦਾ ਐਕਸੀਡੈਂਟ ਹੋ ਗਿਆ। ਮੈਨੂੰ ਪਤਾ ਵੀ ਏਡੀ ਵੱਡੀ ਗੱਡੀ ਆ ਉਹਦੇ ਕੋਲ, ਵੀ ਜੇ ਕੋਈ ਲੱਗ ਗਈ ਹੋਊ ਮਾੜੀ ਮੋਟੀ ਕੋਈ ਖਾਸ ਗੱਲ ਨਹੀਂ ਹੋਣੀ। ਹਜੇ ਅਸੀਂ ਉਹਦੀ ਜਿਹੜਾ ਮਰੀਜ਼ ਪਿਆ ਸੀ, ਮੈਂ ਉਹਨੂੰ ਕਹਿਣ ਲੱਗ ਗਿਆ ਮੁੰਡਿਆਂ ਨੂੰ ਵੀ ਇਹਨੂੰ ਫਟਾਫਟ ਤੁਸੀਂ ਦਾਖਲ ਕਰਾ ਲਓ ਹਸਪਤਾਲ, ਵੀ ਮੈਨੂੰ ਸ਼ਾਇਦ ਜਾਣਾ ਪਊਗਾ। ਵੀਡੀਓ ਬਣਾਉਣ ਲੱਗ ਗਏ। ਜਦ ਨੂੰ ਦੁਬਾਰਾ ਫਿਰ ਫੋਨ ਆ ਗਿਆ ਵੀ ਸੀਰੀਅਸ ਆ ਜੀ, ਜ਼ਿਆਦਾ, ਤੁਸੀਂ ਕਿੱਥੇ ਹੋ? ਅਸੀਂ ਫਟਾਫਟ ਗੱਡੀਆਂ ਚੱਕੀਆਂ ਜੀ। ਮੈਂ ਪੁੱਛਿਆ ਕਿੱਥੇ ਹੋ? ਕਹਿੰਦੇ ਦਯਾਨੰਦ ਹਸਪਿਟਲ ਲੈ ਗਏ DMC। ਗੱਡੀ ਜਾਂਦੇ ਜਾਂਦੇ ਨਾਲ ਦੇ ਦੂਜੇ ਮੁੰਡਿਆਂ ਦੇ 4-5 ਫੋਨ ਆ ਗਏ, ਕੋਈ ਇੱਧਰੋਂ ਕੋਈ ਉੱਧਰੋਂ, ਬਾਈ ਕਿੱਥੇ ਆ, ਬਾਈ ਕਿੱਥੇ ਆ। ਅਤੇ ਜਦ ਮੈਂ ਦਯਾਨੰਦ ਹਸਪਿਟਲ ਪਹੁੰਚਿਆ ਜੀ DMC ਐਮਰਜੈਂਸੀ 'ਚ, ਜਿੱਥੇ ਹੁਣ ਤੱਕ ਅਸੀਂ 1000 ਹੀ ਮਰੀਜ਼ਾਂ ਨੂੰ ਲਿਜਾ ਚੁੱਕੇ ਹਾਂ, ਬੜੀਆਂ ਜ਼ਿੰਦਗੀਆਂ ਨੂੰ ਬਚਾਉਣ ਦਾ ਯਤਨ ਕਰੀਦਾ, ਅਤੇ ਉਹਨਾਂ ਬਿੱਡਾਂ 'ਤੇ ਹੀ ਮੂਹਰੇ ਹੀ ਸਾਡਾ ਭਰਾ, ਉਹਨਾਂ ਨੇ ਜਿਵੇਂ ਕਹਿ ਦਈਏ ਪੰਜਾਬੀ ਭਾਸ਼ਾ 'ਚ ਵੀ ਢਾਇਆ ਹੋਇਆ ਸੀ ਡਾਕਟਰਾਂ ਨੇ, ਉਹਦੀ ਛਾਤੀ 'ਤੇ ਚੜ੍ਹੇ ਹੋਏ ਉਹਨੂੰ ਪੰਪ ਦੇ ਰਹੇ ਸੀ। ਉਹ ਸਾਰਾ ਕੁਛ ਦੇਖ ਕੇ ਵੀ ਯਕੀਨ ਨਹੀਂ ਸੀ ਆ ਰਿਹਾ ਵੀ ਇਹਨੂੰ ਕੁਛ ਹੋ ਜੂਗਾ। ਅਤੇ ਮੈਂ ਉਹਦੇ ਪੈਰਾਂ ਵਾਲੇ ਪਾਸੇ ਜਾ ਕੇ ਖੜਿਆ, ਅਤੇ ਉਹਦੇ ਮੈਂ ਪੈਰ ਨੂੰ ਇੱਦਾਂ ਹੱਥ ਨਾਲ ਫੜ ਲਿਆ, ਗਰਮ ਪਿਆ ਸੀ ਪੈਰ, ਅਤੇ ਮੈਂ ਪਾਠ ਕਰਨ ਲੱਗ ਗਿਆ, ਮੂਲ ਮੰਤਰ ਦਾ ਪਾਠ ਕਰੀ ਗਿਆ। ਇੱਕ ਦੂਜੇ ਨੂੰ ਡਾਕਟਰ ਇਸ਼ਾਰਾ ਮਾਰ ਰਹੇ ਆ ਵੀ ਨਹੀਂ ਹੈਗਾ, ਪਰ ਮੈਂ ਮੰਨਣ ਨੂੰ ਤਿਆਰ ਹੀ ਨਹੀਂ ਸੀ ਹੋ ਰਿਹਾ। ਪਰ ਉਹ ਕਰੀਬ 1/2 ਘੰਟੇ ਦਾ ਜਿਹੜਾ ਉਹਨਾਂ ਨੇ ਉੱਥੇ ਉਹ ਯਤਨ ਕੀਤਾ, ਉਹ ਸਾਰਾ ਕੁਛ ਕਰਨ ਤੋਂ ਬਾਅਦ ਰਿਜ਼ਲਟ ਇਹੀ ਸੀ ਵੀ ਸਾਡਾ ਛੋਟਾ ਭਰਾ ਸਾਨੂੰ ਇਸ ਦੁਨੀਆਂ ਤੋਂ ਛੱਡ ਕੇ ਜਾ ਚੁੱਕਾ ਸੀ। ਕੋਈ ਸੱਟ ਨਹੀਂ ਸੀ, ਕੋਈ ਬਲੀਡਿੰਗ ਨਹੀਂ ਸੀ ਹੋਈ, ਕੁਛ ਵੀ ਨਹੀਂ ਹੋਇਆ ਸੀ।
बस वो जल्दी सीगा काली दे विच एक पिंडो मुंडे फोन करी जांदे सी, वो वालीबाल का बहुत वधिया प्लेयर सी, वो कहिंदे सी छेती आ जा मैच लाउणा वा, उधरों मैं कर रहा सी फोन। ये दोनों चीजा करते जो घर के नेड़े पहुंचया रोड से उन्होंने मिर्गी का दौरा पै गया, जिहदा लोगों के दसण मुताबक पता लग्या भी उहदा पैर ब्रेकां ते उत्थे गड्डी दे विच दो ही हुंदे आ, एक ब्रेक ते एक रेस, ऑटोमैटिक गड्डी सी, उहदा पैर आ जिहड़ा उह रेस ते चलिया गया, हथ पैर आकर गए, वह इन्नी पैर जोर नाल उहने रेस दबती, वह गड्डी एक मिनट के 120 ते चले जाती, 100-150 ते चले जाती, इन्नी तेज गड्डी आ। बस सामने टक्कर ते जदों उह गया उत्थों जे उह सज्जे मुड़दा तां सिर्फ 200 मीटर दूर उहदा 300 मीटर कोठी सी उहदी आपदी, पर उह खब्बे नाल सज्जे मुड़ ही नहीं सकिया, उह सीधा ही सामने घर दे थमले दे विच जाके बजी टक्कर गड्डी दी, नाल दी नाल ही डॉक्टर कहिंदे उहनूं हार्ट अटैक आ गया ते उहदी उस टाइम ही उहदी डैथ हो गई उत्थे। तो भाई जी वो अज का दिन अज का जिहड़ा समा चल रहा करीब इदां दा ही कोई समा सी, वह ये गल असीं तुहाडे नाल सांझी क्यों कर रहे हैं, मैं थोड़ा जज्बाती बंदे हाँ, जज्बात नहीं सानू इत्थे तिकर लैके आंदा जी, अज असीं ये सेवा कर रहे हैं ये जज्बात ही है साडे, नहीं साडी औकात नहीं सी भी असीं इन्ने बंदियां नूं एक वक्त की चाह भी पड़ा सकीए प्रशादा भी छका सकीए, साडी औकात नहीं सी, तो मेरा कलगियां वाले सब कुछ कर रहा, असी तो एक हिस्सा छोटा जिहा नाम मात्र जिहा, अज भी जिहड़े ऑपरेशन होने आ इहदे विच भरावो असी कुछ भी नहीं करना, करे करावे आपे आप, बस इन्नी कि सारिआं नूं बेनती है जरूर जिहड़े सुपनिआं दे घर नाल तुसीं जुड़े होए हो साडे नाल, साडे कोल इत्थे आउंदे हो बड़ी दूरों दूरों, अज इत्थे भैण भरा अखां दे ऑपरेशन कराउण लई बापू बजुर्गां नूं लैके आए ने, बस एक अरदास करो, सानू होर कुछ भी नहीं चाहिए, बाकी अकाल पुरख वाहिगुरु की बेअंत कृपा, बस महाराज सानू सच्चे मन नाल साफ नीत नाल सेवा करन दा बल बख्श। अज कलयुग के दौर विच कोलियां दी खान दे विच रह के अपने आप नू कालस तों बचा के रखना बड़ा औखा, असी जतन करते हैं, बस अरदास करो भी असी सफल हो सकीए, यह सेवा जिहड़ी सानू महाराज सच्चे पातशाह ने बख्शी आ इहनू असीं अपने आखिरी सवास तिकर इस तरह करदे रहिए। असीं भी अपना इलाज कराउण दे काबल नहीं सी किसे टाइम, किसे होर दा कराउणा तां बड़ी दूर दी गल आ, ते तुसीं सारे भलीभांत जाणदे हो भी इत्थे महाराज की सवली निगाह हर टाइम बनी रहती है, इत्थे वो चमत्कार जिहड़े ना अखां नाल असीं हर रोज वांग देखते हैं, पर देखने लई उस अख की ते उस सोच की भी जरूरत आ। अज जिहड़े वीर दसदे 8 मैंबर आ जिन्हां नूं जवाब दिता गया, इत्थों मना किया गया डॉक्टरां वल्लों, 10 हो गए, हाँ 10 मैंबर आ है ना, एक तो बीजी तुहानूं भी आ जाओ इतने अगे आ जाओ, होर एक भीर जी मैंने मिले तो भी जी कहता है ना इतने आ जाओ, होर कि मना किया गया जी है जी, हाँ ठक्कर वाले कोई ना रोना नहीं रोना नहीं, कितने ठक्कर वाले बैठे इतने, हाँ कोई ना, होर एक आ गए खान साहब है ना। देखो असी सवेरे भी गल की थी तो हूँ भी मैं उस गल की असी पड़चोलता करते हैं, जिमें तो PGI कहा गया है ना, असी तुहाडे नाल आपां PGI तो भी करावांगे, क्योंकि एक गल समझण वाली है भाई, कुछ चीज़ां कुछ मशीनरियां जिहड़ियां वो PGI कोल ही है, किसी होर कोल है नहीं गी, पर कुछ वो मशीनरियां जिहड़ियां PGI तो बिना इत्थे लुधियाणे भी हैगियां साडे वो दयानंद हस्पताल च, डाक्टर किहड़ा गोयल आ, डॉक्टर संजीव गोयल दयानंद च, वो जिहड़ियां चीजा DMC तो भी मना हो जांदियां वह गोयल साहब करदे ने, इत्थे आपां उत्थे चैकअप करावांगे। देखो जिहड़े भी मैंबर अज साडे कोल इत्थे आए ने
जिन्हों 10 मैंबरों डॉक्टर ने मना करता वो बेआस ना होयो। अपने कोले 3-4 ऑप्शन है, आपां उत्थों भी चैकअप करावांगे। आपां एन एंड तक कहिंदे वी झूठे दे घर तिकर जाके हटांगे आपां, वाहिगुरु किते तां कृपा करूगा ना जी। बेआस नहीं होना, बस आस है ना जिहड़ी वो तद तक ही पूरी होंदी जद तक वो टुटदी नहीं। जदों आस ही मुक गई, जदों आपां मन ही मार लिया आपदा भी मेरा तां कुछ नहीं हो सकता, तां फिर वाकई कुछ नहीं हो सकता। फिर चाहे हजार तरह प्रकार के भोजन तुहाडे मूहरे पए होण, फिर तुहानू सवाद नहीं लगने। तो जे तुसी इस गल ते बरकरार हो भी है हजे भी खड़ा मेरे नाल हो, ये गल कल्ली इलाज की नहीं गी, ये गल उहदे भरोसे की आ, उहदे यकीन की आ। ये नहीं हैगा भी इहने ऐ कहता तो वह ऐ हो गया। गल इत्थे इस कैंप की शुरुआत होने की कर रहे भी किदां कहिंदे संत मस्कीन जी भी कहिंदे भी दुख आ जिहड़ा उह दारू आ, जिहड़ा दर्द आ ना दुख आ सानू असल दे विच उह दवाई का काम करदी आ। इसे तरह ही साडे दो भरावां दी याद ने, उन्हां दा इस दुनिया तो जान ने, अज दारू का काम करिया। देखो कर्मां दी खेड अज जे हुंदे इत्थे शायद एक कैंपां दी दशा कुछ होर होनी सी। इह सेवा दी जिहड़ी अज चाल चलदी है शायद इस तो भी 100 गुणा अगे होनी सी। इन्ने प्रभावशाली सी दोने भरा साडे, पर दोनों नू इक्को साल दे वक्फे ते वह 16 मार्च 2017 नू, दूसरा 16 दिसंबर 2018 नू इस दुनिया तो तुर गया। दोनों दे निक्के निक्के दो बच्चे, दोनों दे कल्ले मां बाप रह गए पिछे, दोनों दियां वाइफ, दोनों ने बड़े सुपने सजोए हुए सी अपनी जिंदगी च, पर एक सुपना उन्हां दा सी भी वह गरीब की भलाई की हमेशा गल करदे सी, लोड़वंद की मदद की हमेशा वह गल करदे सी। अज असी उसे राह ते इस कैंप नूं लैके जा रहे हैं, इस करके असी एक आस लैके चले हैं, एक उम्मीद नाल ये कैंप शुरू किए आ। तो तुसी उम्मीद ना जी टुटण दिओ, क्योंकि यही उम्मीद उन्हां दे घर च उन्हां दे परिवार नूं मिलदी। अज उह जदों 100 इत्थे मैंबर दीआं अखां बणदीआं देखदे आ, उन्हां दे माता जी, उन्हां दे बच्चे, साडीआं भैणां छोटीआं, उन्हां दे फादर साहब, वो एक उम्मीद मिलती है भी साडे पुत अज भी कुछ कर रहे हैं। तो उस उम्मीद नूं आपां अगे लैके चलांगे। जिहड़े अज 10 मैंबरां नूं डॉक्टरां वल्लों जवाब दिता गया जी, वह दूरों आ तां उह साडे कोले रह सकदे आ। अज हुण असीं पता करदे हां जी, हुण डॉक्टर सानूं मिल जाणगे तां आपां हुणे तुहानूं भेजदे आ उत्थे चैकअप लई, ते नहीं तां आपां कल दुबारा टाइम लैके एक वारी उत्थों चैकअप करावांगे। जे अगों आपां नूं PGI तो बिना कोई हल ना दिखा, फिर आप PGI भी साड़ी टीम हैगी आ, फिर आप उत्थों करावांगे। बस ये मेरी बेनती है जी, अज जे युग दे विच कोई बदलाव आए ने, अज जे आप कहने पाप बहुत बढ़ गया, बीमारियां बहुत बढ़ गई, तकलीफा, भाई जी आयो अगे तुम शंकरा हॉस्पिटल आयो भी अगे। कारण भाई जी यही आ भी असं अपने आप बारे सोचना शुरू करता। सरबत के भले की अरदास करने वाले लोग घट गए, अगे लोग सरबत के भले की अरदास करते थे, सरबत का ही भला हों। वीर जी है साढ़े शंकरा हॉस्पिटल तो आ भीरे होनी, ये इन्हों का बहुत धन्यवाद आ भीरे, थोड़ा शुक्रिया थोड़ा बहुत बहुत जरा टाइम ਆਪਰੇਸ਼ਨ ਤੁਸੀਂ ਮੰਡੇ ਨੂੰ ਕਰੋਗੇ? ਨਹੀਂ, ਟਿਊਜ਼ਡੇ।
ਜੇ ਆਪਾਂ ਸੰਡੇ ਨੂੰ ਰੱਖ ਕੇ ਮੰਡੇ ਨੂੰ ਪੇਸ਼ੈਂਟ ਨਹੀਂ ਹੋ ਸਕਦੇ ਸੰਡੇ ਵਾਲੇ ਦਿਨ ਆਲਰੇਡੀ 2 ਘੰਟੇ ਉਹਦੇ ਪੇਸ਼ੈਂਟ ਬਹੁਤ ਜ਼ਿਆਦਾ ਹੋਣੇ ਆਪਾਂ ਨੂੰ ਬੈਡਿੰਗ ਨੂੰ ਇੱਕ ਹੁਣ ਤੁਸੀਂ ਨੈਕਸਟ ਸਾਡੀਆਂ ਡੇਟਾਂ ਕਲੀਅਰ ਜ਼ਰੂਰ ਕਰੋ ਹਾਂ ਕਿਉਂਕਿ ਇੱਦਾਂ ਲੋਟ ਨਹੀਂ ਫਿਰ ਆਉਂਦਾ ਹੋਣਾ ਜਿਹੜੇ ਬੰਦੇ ਟੋਟਲ ਮੇਰੇ ਹਿਸਾਬ ਨਾਲ ਤੁਹਾਡੇ ਟੋਟਲ ਪੇਸ਼ੈਂਟ ਹੈਗੇ 86 ਜਿਹਨਾਂ 'ਚੋਂ 4 ਤਾਂ ਆਪਣੇ ਇੱਕ ਦੇ ਹੋ ਗਏ 82 ਵੈਸੇ ਸਿਲੈਕਟ ਹੋ ਗਏ ਇੱਕ ਦੋ ਸੀ ਇਹਨਾਂ ਕੋਲ ਨਾ ਆਧਾਰ ਕਾਰਡ ਮੁੱਕ ਜਾਏ ਤਾਂ ਹੈ ਨਹੀਂ ਗਏ ਤੇ ਉਹਨਾਂ ਕਿਤੇ ਫੋਟੋ ਕਾਪੀਆਂ ਨਾਲ ਲਿਆਏ ਉਹ ਪਾ ਪੂ ਕੇ 88 ਬਣ ਜਾਣਗੇ 88 ਨੰਬਰ ਅਤੇ ਆਹ ਨੰਬਰ ਮੇਰੇ ਯਾਰ ਨਾਲ ਇਹਨਾਂ ਦੇ ਉੱਪਰ ਨਾਮ ਹੈ ਦੂਰ ਵਾਲੇ ਕੋਈ ਸੰਗਰੂਰ ਦਾ ਕੋਈ ਫਿਰੋਜ਼ਪੁਰ ਦਾ ਕੱਢ ਲਓ ਸਿਲੈਕਟ ਕਰ ਲਓ ਨਾ ਅੱਡਾ ਚਲੋ ਠੀਕ ਹੈ ਵੀਰੇ ਠੀਕ ਹੈ ਬਾਈ ਠੀਕ ਹੈ ਥੈਂਕ ਯੂ ਤੁਹਾਡਾ ਬਹੁਤ ਬਹੁਤ ਤੁਹਾਡਾ ਪਿੰਡ ਕਿਹੜਾ ਮੇਰਾ ਬਣਾਉਣਾ ਹੀ ਆ ਬਣਾਉਣਾ ਹੀ ਆ ਮੈਂ ਭੁੱਲ ਗਿਆ ਠੀਕ ਹੈ ਵੀਰੇ ਠੀਕ ਹੈ ਬਾਈ 219 ਮੈਂਬਰਾਂ ਨੂੰ ਐਨਕ ਦਿੱਤੀ ਗਈ ਹੈ ਹਾਂ ਪੁੱਤ ਕਿਵੇਂ ਆ ਠੀਕ ਆ ਹੋਰ ਸੁਣਾ ਪੁੱਤ ਹੈਗੇ ਨੇ ਆਪਣੇ ਕੋਲ ਇੱਕ ਦੋ ਨਾ ਆਪਾਂ ਉੱਥੇ ਗੱਲ ਕਰਦੇ ਹਾਂ ਸਾਡੇ ਨਾ ਦਯਾਨੰਦ ਹਸਪੀਟਲ 'ਚ ਡਾਕਟਰ ਗੋਇਲ ਨੇ ਬਹੁਤ ਚੰਗੇ ਡਾਕਟਰ ਨੇ ਦਿਖਾਇਆ ਸੀ ਤੁਸੀਂ ਕਦੋਂ ਉਹਨਾਂ ਨੇ ਕੀ ਕਿਹਾ ਕਰਨਗੇ ਆਪਾਂ ਥੋੜੇ ਥੋੜੇ ਦਿਨਾਂ ਬਾਅਦ ਚੈੱਕ ਕਰਾਉਂਦੇ ਰਹਾਂਗੇ ਨਾ ਇੱਕ ਦਿਨ ਪਿੱਛੇ ਲਾਈਟ ਆ ਜਿਹੜੀ ਆਉਣੀ ਸ਼ੁਰੂ ਹੋ ਜਾਣੀ ਆ ਤੇ ਫਿਰ ਡਾਕਟਰ ਜਦੋਂ ਚੈੱਕ ਕਰਨਗੇ ਉਹਨਾਂ ਨੇ ਕਹਿਣਾ ਲੈ ਵੀ ਆ ਤਾਂ ਸਾਈਮਨ ਦੇ ਲਾਈਟ ਆ ਗਈ ਪਿੱਛੇ ਫਿਰ ਆਪਾਂ ਨੂੰ ਖੁਸ਼ਖਬਰੀ ਮਿਲੂਗੀ ਵੀ ਹੁਣ 19 ਤਰੀਕ ਨੂੰ ਸਾਈਮਨ ਦਾ ਆਪਰੇਸ਼ਨ ਹੋਣਾ ਵਾ ਫਿਰ ਆਪਾਂ ਆਪਰੇਸ਼ਨ ਕਰਾਵਾਂਗੇ ਫਿਰ ਸਾਈਮਨ ਨੂੰ ਦਿਖਣ ਲੱਗੂਗਾ ਹਨਾ ਇਹ ਹੋਊਗਾ ਇਹ ਪ੍ਰੋਮਿਸ ਆ ਤੇਰੇ ਨਾਲ ਬਾਬਾ ਜੀ ਜ਼ਰੂਰ ਕਰਨਗੇ ਸਾਨੂੰ ਭਰੋਸਾ ਬਾਬਾ ਜੀ ਤੇ ਬਾਬਾ ਜੀ ਕਦੇ ਵੀ ਕਹਿੰਦੇ ਨੇ ਹੁੰਦੇ ਉਹਨਾਂ ਨੇ ਕਦੇ ਦੇਰ ਅੰਧੇਰ ਨਹੀਂ ਹੈਗਾ ਹਨਾ ਸੁਣੀਏ ਨਾ ਗੱਲ ਇਹ ਹਾਂ ਕੋਈ ਨਾ ਸਾਈਮਨ ਸਭ ਠੀਕ ਹੋਊਗਾ ਬਾਬਾ ਜੀ ਕਿਰਪਾ ਕਰਨਗੇ ਤੇ ਫਿਰ ਤੁਸੀਂ ਮੰਨ ਲਓ CMC ਵੀ ਚੈੱਕ ਕਰਾਇਆ ਨਹੀਂ CMC ਠੀਕ ਆ ਉੱਥੇ ਵੀ ਡਾਕਟਰ ਬਹੁਤ ਅੱਛੇ ਆਪਾਂ ਕੋਈ ਨਾ ਜੀ ਆਪਾਂ ਦੇਖੋ ਮੇਰੀ ਜਿਹੜੀ ਗੱਲ ਮੈਂ ਕਹੀ ਵੀ ਆਪਾਂ ਕੋਸ਼ਿਸ਼ ਕਰਾਂਗੇ ਜਿੱਥੇ ਤੀਕਰ ਵੀ ਹੋ ਸਕਿਆ ਹਨਾ ਸਾਇੰਸ ਜਿੱਥੇ ਤੀਕਰ ਜਾ ਸਕਦੀ ਅਸੀਂ ਤੁਹਾਡੇ ਨਾਲ ਚੱਲਾਂਗੇ ਵਾਹਿਗੁਰੂ ਬਾਕੀ ਕਿਰਪਾ ਕਰਨ ਸੱਚੇ ਪਾਤਸ਼ਾਹ ਤੇ ਇਹਨਾਂ ਦੇ ਵੀ ਮਿਲਿਆ ਜਵਾਬ 7-8 ਮੈਂਬਰ ਹੋਰ ਹਨ 10 ਮੈਂਬਰ ਨੇ ਟੋਟਲ ਜਿਹਨਾਂ ਨੂੰ ਜਵਾਬ ਦਿੱਤਾ ਡਾਕਟਰਾਂ ਨੇ ਤੇ ਆਪਾਂ ਉਹਨਾਂ ਦਾ ਵੀ ਹੱਲ ਕੱਢਾਂਗੇ ਕੋਈ ਨਾ ਕੋਈ ਤੇ ਇਹਦਾ ਵੀ ਸਾਈਮਨ ਦਾ ਵੀ ਤੁਸੀਂ ਸਾਡੇ ਇੱਕ ਤਾਂ ਲਿੰਕ ਸੰਪਰਕ 'ਚ ਰਹਿਣਾ ਤੁਸੀਂ ਚੋਲਾ ਸਾਹਿਬ ਤੋਂ ਆ ਨਾ ਇੱਕ ਦੂਰੋਂ ਵੀ ਕਾਫੀ ਆ ਹਨਾ ਹਾਂਜੀ ਗਦੀਸ਼ ਬਾਈ ਜੀ ਠੀਕ ਹੈ ਠੀਕ ਹੈ ਠੀਕ ਹੈ ਕੋਈ ਨਾ ਆਪਾਂ ਸਾਈਮਨ ਦੀ ਇੱਕ ਤਾਂ ਅੱਜ ਰੁਕੋਗੇ ਤੁਸੀਂ ਜਾਣਾ ਤੁਹਾਡੇ ਨਾਲ ਕੌਣ ਆ ਹੈਗੇ ਨੇ ਪਾਪਾ ਇਹਨਾਂ ਦੇ ਜੇ ਰੁਕ ਸਕਦੇ ਹਾਂ ਤਾਂ ਈਜ਼ੀ ਹੈ ਤੇ ਆਪਾਂ ਗੁਰਦੁਆਰਾ ਸਾਹਿਬ 'ਚ ਸਵੇਰੇ ਸਾਰੇ ਅਰਦਾਸ ਵੀ ਕਰਾਈਏ ਸਾਰਿਆਂ ਨੂੰ ਬਾਪੂ ਜੀ ਉਹਨਾਂ 'ਚ ਬੈਠ ਕੇ ਨਾ ਮਹਾਰਾਜ ਦੇ ਚਰਨਾਂ 'ਚ ਜਾਂ ਸ਼ਾਮ ਨੂੰ ਕਰ ਲਾਂਗੇ ਅੱਜ ਸੈਰ ਰਸਤੇ ਟਾਈਮ ਹਨਾ ਮਹਾਰਾਜ ਕਿਰਪਾ ਕਰਨ ਚਲ ਕਿਸੇ ਦੀ ਸੁਣ ਲੈਣ ਬੱਚੇ ਪਾਸ ਹਨਾ ਆਪਾਂ ਕਰਦੇ ਹਾਂ ਗੱਲ ਇਸ ਟੋਪਿਕ 'ਤੇ ਠੀਕ ਹੈ ਭੈਣੇ ਹਾਂਜੀ ਜੇ ਤਾਂ ਤੁਸੀਂ ਕਿਰਾਇਆ ਕਰ ਲਓ ਤੁਸੀਂ ਜੇ ਤੁਹਾਨੂੰ ਬਹੁਤ ਜ਼ਿਆਦਾ ਕਾਹਲੀ ਹੈ ਫਿਰ ਤੁਸੀਂ ਜਾ ਸਕਦੇ ਹੋ ਜੇ ਤੁਹਾਡੇ ਕੋਲ ਟਾਈਮ ਹੈਗਾ ਫਿਰ ਜੇ ਰੁਕ ਸਕਦੇ ਹੋ ਤਾਂ ਫਿਰ ਆਪਣੀ 6:30 ਅਰਦਾਸ ਹੋਊਗੀ ਅਰਦਾਸ ਸ਼ਾਮਿਲ ਹੋ ਕੇ ਚਲੇ ਜਾਇਓ ਕੋਈ ਨਾ ਤੁਸੀਂ ਦੱਸੋ ਫਿਰ ਜਾਂ ਤਾਂ ਫਿਰ ਆ ਜਾਓ ਕਿਸੇ ਦਿਨ ਹਨਾ ਠੀਕ ਆ ਤੇ ਅਸੀਂ ਕਿਹਾ ਉਹਨੇ CMC ਚੈੱਕਅਪ ਕਰਾਉਣਾ CMC ਡਾਕਟਰ ਨੇ ਬਹੁਤ ਚੰਗੇ ਡਾਕਟਰ ਨੇ ਉਹਨਾਂ ਦਾ ਨਾਂ ਡਾਕਟਰ ਇੱਥੇ ਲੁਧਿਆਣੇ ਆ ਸਾਡੇ ਜਿਵੇਂ DMC ਉਵੇਂ CMC ਆ ਹੋਸਪਿਟਲ ਕਈ ਵਾਰੀ ਮੰਨ ਲਓ ਕਿਸੇ ਪੱਖ ਤੋਂ ਕੋਈ ਚੀਜ਼ ਬੰਦਾ ਕਿਸ ਪੱਖ ਤੋਂ ਦੇਖਦਾ ਕੋਈ ਕਿਸ ਪੱਖ ਤੋਂ ਦੇਖਦਾ ਹਨਾ ਉਹ ਸਮਝਦੀ ਗੱਲ ਹੁੰਦੀ ਹੈ ਸ਼ਾਇਦ ਕੋਈ ਕਿਸੇ ਦੇ ਪੱਲੇ ਪੈ ਜਾਵੇ ਗੱਲ ਨਾ ਭੈਣੇ ਆਪਾਂ ਤਾਂ ਯਤਨ ਹੀ ਕਰ ਸਕਦੇ ਹਾਂ ਮੂਰ ਤਾਂ ਉਹਨੇ ਪਾਉਣਾ ਹਨਾ ਪਲ ਤਾਂ ਉਹਨੇ ਦੇਣਾ ਆਪਾਂ ਨੂੰ ਹਾਂ ਹੈਗੇ ਆ PGI ਤੁਸੀਂ ਗਏ ਨੀ PGI ਹਜੇ ਫਿਰ ਜਾਂ ਤੁਸੀਂ PGI ਦਾ ਟਾਈਮ ਬਣਾ ਲਓ ਅੱਜ ਵੀ ਅਸੀਂ ਇਹਨਾਂ ਚੋਂ ਵੀ ਸਿਲੈਕਟ ਕਰਦੇ ਹਾਂ ਪੇਸ਼ੈਂਟ ਕਿਹੜੇ PGI ਭੇਜਣ ਵਾਲੇ ਆ ਵੀ ਸਾਡੀ ਟੀਮ ਹੈਗੀ ਆ ਉੱਥੇ PGI ਕੋਈ ਨਾ PGI ਤਾਂ ਆਪਣੇ ਹੈਗੇ ਨੇ ਟੀਮ ਮੈਂਬਰ ਜਿਹੜੇ ਉੱਥੋਂ ਦੇ ਡਾਇਰੈਕਟਰ ਨੇ ਆਪਾਂ ਉਹਨਾਂ ਨਾਲ ਗੱਲ ਕਰਕੇ ਨਾ ਸਪੈਸ਼ਲੀ ਨੰਬਰ ਲੈ ਲਾਂਗੇ ਨੰਬਰ ਲਵਾ ਲਾਂਗੇ ਨਹੀਂ ਕੋਈ ਨਾ ਕਰਾ ਲਾਂਗੇ ਆਪਾਂ ਉਦਾਂ ਤਾਂ ਪੁੱਛਦੇ ਹੀ ਨਹੀਂ ਉੱਥੇ ਕੋਈ ਕਿਸੇ ਨੂੰ ਕੋਈ ਨਾ ਭੈਣੇ ਠੀਕ ਹੈ ਭੈਣੇ ਇੱਕ ਜਸਮੀਨ ਦਾ ਨੰਬਰ ਕੰਟੈਕਟ ਵਗੈਰਾ ਸਾਰਾ ਕੁਝ ਨੋਟ ਕਰ ਲਓ ਹਾਂ ਸਪੈਸ਼ਲ ਲਿਸਟ 'ਚ ਪਾ ਲਓ ਜਿਹੜੇ 5-4 ਮੈਂਬਰ ਇੱਦਾਂ ਦੇ ਆ ਆਪਾਂ ਸਮੇਂ ਸਮੇਂ 'ਤੇ ਉਹਨਾਂ ਨੇ ਕਨੈਕਸ਼ਨ 'ਚ ਰਹਿਣਾ ਹੀ ਰਹਿਣਾ ਠੀਕ ਆ ਜਿਵੇਂ ਆਪਾਂ ਪਿਛਲੇ ਕੈਂਪ 'ਚ ਕੁਛ ਆਏ ਸੀ ਮੈਂਬਰ ਜਿਵੇਂ ਬੰਬ ਵਾਲੀ ਬੀਬੀ ਸੀ ਜਾਂ ਹੋਰ ਆ ਉਹ ਲਿੰਕ 'ਚੋਂ ਬਾਹਰ ਹੋ ਗਏ ਆਪਣੇ
ਇਹ ਗੱਲ ਦਾ ਵੀ ਖਿਆਲ ਰੱਖਣਾ, ਪਰ ਲਿੰਕ ਚੋਂ ਬਾਹਰ ਨਹੀਂ ਹੋਣ ਦੇਣੇ ਬੰਦੇ ਦਾ। ਰਿਮਾਈਂਡਰ ਉਹਨਾਂ ਨੂੰ ਜਾਂਦਾ ਰਹੇ, ਆਪਾਂ ਨੂੰ ਵੀ ਜਾਂਦਾ ਰਹੇ, ਉਹਨਾਂ ਨੂੰ ਵੀ ਜਾਂਦਾ ਰਹੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਠੀਕ ਹੈ ਮਾਂ, ਸਤਿ ਸ਼੍ਰੀ ਅਕਾਲ ਬੀਬੀ, ਉੱਠ ਕੇ ਬਹਿ ਜਾ ਉੱਪਰ ਨਾਲ ਕੁਰਸੀ ਨਾ। ਸਤਿ ਸ਼੍ਰੀ ਅਕਾਲ ਭੈਣੇ, ਆਹ ਬੀਬੇ ਕੁਰਸੀ ਤੇ ਬੈਠ ਜਾ, ਕੁਰਸੀ ਤੇ ਬੈਠ ਜਾ, ਤੇ ਤੂੰ ਖੜਿਆ ਨੀ ਜਾਂਦਾ, ਆਹ ਕੁਰਸੀ ਤੇ ਹੋ ਗਿਆ ਕਿੱਥੋਂ ਕਾਕਾ, ਆ ਜਾ ਉੱਥੇ ਕੁਰਸੀ ਤੇ ਬੈਠ ਜਾ, ਥੱਲੇ ਥੋੜੀ ਬਹਿਣਾ ਮਾਂ, ਮੇਰਾ ਧਿਆਨ ਨਹੀਂ ਦਿੱਤਾ। ਆਰ ਇੱਧਰ ਬਹਿ ਜਾਓ, ਆਰ ਇੱਧਰ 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 ਬਹਿ ਜਾਓ, ਬੈਠ ਜਾਓ ਇੱਥੇ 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 ਲਾ ਦਿਓ, ਪਿੱਛੇ ਨੂੰ ਕਰਕੇ, ਬੜੀ ਪਿੱਛੇ ਨੂੰ ਕਰਦੇ ਜਸਮੀਨ, ਇਹਨਾਂ ਨੂੰ ਲੰਘਾ ਲੈ, ਬਹਿ ਜਾ ਇੱਥੇ, ਬਹਿ ਜਾ ਪਿੱਛੇ ਨੂੰ। ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ। ਹੋਰ ਮਾਂ ਤਕੜੀ ਹੋ, ਕਿੱਥੋਂ ਆਏ ਬੇਬੇ? ਪੱਟੀਆਂ ਤਾਂ ਪੱਟੀਆਂ, ਠੀਕ ਹੈ ਬਹੁਤ ਸ਼ੁਕਰੀਆ ਮਾਂ, ਬਹੁਤ ਧੰਨਵਾਦ, ਠੀਕ ਹੈ ਵੀ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਸੀਗੇ ਇੱਕ ਨਾ, ਜਿਨ੍ਹਾਂ ਨੇ ਕਾਰਡ ਨਹੀਂ ਬਣਵਾਏ ਵੀਰ ਬਣ ਕੇ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ, ਉਹ ਕਾਰਡ ਜ਼ਰੂਰ ਬਣਵਾ ਲਿਓ। ਹਰ ਇੱਕ ਮੈਂਬਰ ਦਾ ਕਾਰਡ ਬਣਨਾ ਬਹੁਤ ਜ਼ਰੂਰੀ ਆ, ਸਾਡੇ ਇੱਥੇ ਰਿਕਾਰਡ ਦੇ ਵਿੱਚ ਜੇ ਦਰਜ ਹੋਊਗਾ, ਫਿਰ ਹੀ ਆਪਾਂ ਅੱਗੇ ਜਾ ਕੇ ਕੁਛ ਗਾਂਹ ਤੋਂ ਤੁਹਾਡੇ ਸੰਪਰਕ 'ਚ ਰਹਾਂਗੇ। ਹਾਂ, ਤੁਹਾਡਾ ਬਣ ਗਿਆ ਬਾਪੂ ਜੀ? ਜਿਨ੍ਹਾਂ ਦਾ ਨਹੀਂ ਬਣਿਆ ਉਹ ਜ਼ਰੂਰ ਬਣਵਾ ਲਿਓ। ਹਾਂਜੀ ਹਾਂਜੀ, ਇਹ ਜਿਹੜੇ ਜਿਨ੍ਹਾਂ ਨੂੰ ਜਵਾਬ ਮਿਲਿਆ ਉਹਨਾਂ ਦਾ ਵੀ ਇੱਕ ਲਿਸਟ ਬਣਾ ਲਾ ਕੁੜੀਏ, ਨਾਮ ਲਿਖ ਲਓ ਉਹਨਾਂ ਦੇ, ਹਨਾ। ਸਤਿ ਸ਼੍ਰੀ ਅਕਾਲ ਜੀ। ਇਹ ਜੋ ਆਪਾਂ ਹੁਣੇ ਗੱਲ ਕਰਦੇ ਹਾਂ, ਹੁਣੇ ਕਰਦੇ ਹਾਂ ਗੱਲ, ਤੇ ਅਸੀਂ ਫਿਰ ਤੋਂ ਸ਼ੰਕਰਾ ਆਈ ਹੋਸਪਿਟਲ ਦੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਡਾਕਟਰ ਸਾਹਿਬ ਉਹਨਾਂ ਦਾ। ਠੱਕਰ ਵਾਲੇ ਬਾਈ ਅੱਗੇ ਆਏ, ਠੱਕਰ ਵਾਲੇ ਬਾਈ ਨੂੰ ਅੱਗੇ ਲਿਆਇਓ ਵੀਰੇ, ਇਹਨਾਂ ਨੂੰ। ਇੱਕ ਤੁਹਾਡੀ ਅੱਖ ਦਾ ਕੀ ਕਿਹਾ ਜੀ ਉਹਨਾਂ ਨੇ? ਅੱਛਾ ਜੀ, ਨਹੀਂ ਮਤਲਬ ਉਹ ਕੀ ਕਹਿੰਦੇ ਵੀ ਪਿੱਛੋਂ, ਓਕੇ, ਜਿਹੜੀ ਮੰਨ ਲਓ ਪਿੱਛੇ ਅਮਰੀਕਾ ਚਲੇ ਜਾਓ, ਹਾਂ ਆਪਣੇ ਉਹੀ ਕਹਿੰਦਾ ਵੀ ਆਪਣੇ ਕੀ ਆ, ਡਾਕਟਰਾਂ ਦਾ ਨਾ ਲਾੜਾ ਲਾਉਣ ਵਾਲਾ ਕੰਮ ਨੀ, ਜਿਵੇਂ ਉਹੀ ਦਵਾਈ ਦੇਣ ਲੱਗ ਜਾਣ, ਕਿਉਂਕਿ ਇਹਨਾਂ ਨੂੰ ਕਿਹੜਾ ਕੋਈ ਲਾਲਚ ਆ ਤੇ ਸੇਵਾ ਦੀ ਭਾਵਨਾ ਨਾ ਕਰਦੇ। ਕਹਿੰਦੇ ਜੀ ਉਹਨੂੰ ਕਿਹਾ, ਹਾਂਜੀ ਉਹ ਕਹਿੰਦੇ ਵੀ ਤੁਸੀਂ ਅਮਰੀਕਾ ਜਾ ਕੇ ਮਜ਼ਦੂਰਾਂ ਕਰਾ ਲਓ, ਵੀ ਮੇਰੇ ਹਿਸਾਬ ਨਾਲ ਨੀ ਇਹ। ਫਿਰ ਮੈਂ ਉਹਨਾਂ ਨੂੰ ਪੇਪਰ ਉੱਥੇ ਅੰਬਾਲੇ ਦਿਖਾਲੇ ਜਿਹੜੇ ਲੈ ਕੇ ਆਏ ਜੀ ਕੋਲ, ਉਹ ਕਹਿੰਦੇ ਇੱਥੇ ਕੋਈ ਲਿਖਿਆ ਤਾਂ ਹੈ ਨੀ, ਕਹਿੰਦੇ ਕੁਛ ਵੀ ਲੈ ਲਈਏ, ਆਪਾਂ ਇੱਕ ਚੈੱਕਅਪ ਕਰਵਾ ਲਈਏ, ਮੈਂ ਤੁਹਾਨੂੰ ਪੁੱਛ ਕੇ ਦੱਸਦੇ ਹਾਂ ਅਸੀਂ ਡਾਕਟਰ, ਇੱਕ ਪਤਾ ਕਰਿਓ ਡਾਕਟਰ ਹੁਣ ਮਿਲਣਗੇ ਕੋਈ ਬਿੱਲੇ ਨੂੰ ਪੁੱਛੋ, ਜੇ ਹੁਣ ਮਿਲਦੇ ਆ ਤਾਂ ਹੁਣ, ਜੇ ਨਹੀਂ ਹੁਣ ਮਿਲਣਗੇ ਤਾਂ ਕੱਲ ਜਾਂ ਪਰਸੋਂ ਦਾ ਟਾਈਮ ਲੈ ਕੇ ਦੇਈ, ਤੁਸੀਂ ਆ ਜਾਓਗੇ? ਆ ਜਾਵਾਂਗੇ ਜਦੋਂ ਕਹੋਗੇ ਉਸ ਤੇ ਵੇਲੇ, ਮੈਂ ਅਸੀਂ ਤੁਹਾਨੂੰ ਟਾਈਮ ਲੈ ਕੇ ਦਿੰਨੇ ਆ, ਕੋਈ ਮਹਾਰਾਜ ਕਿਰਪਾ ਕਰੇ ਕਿਸੇ ਹੋਰ ਐਂਗਲ ਤੋਂ ਦੇਖ ਸਕਣ, ਹਨਾ। ਠੀਕ ਹੈ ਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ। ਕੀ ਹੋ ਗਿਆ ਤੂੰ ਰੋਈ ਕਾਹਤੋਂ ਜਾਨਾ ਯਾਰ ਬਾਪੂ, ਹੈ ਕੀ ਹੋ ਗਿਆ? ਰੋਣਾ ਨੀ ਬਾਪੂ, ਰੋਣਾ ਨੀ, ਰੋਣਾ ਨੀ, ਕੀ ਹੋ ਗਿਆ ਦੱਸ ਦੱਸ ਕੀ ਹੋ ਗਿਆ? ਛੇ ਮਹੀਨੇ ਪਹਿਲਾਂ ਇਹਦੇ ਲੱਕੜੀ ਲੱਗ ਗਈ ਸੀ ਅੱਖ 'ਚ, ਹਾਂਜੀ ਅਸੀਂ ਇੱਥੇ ਸੋਚਦੇ ਰਹੇ ਚਲਾਈ ਆ, ਮੈਂ ਤਾਂ ਬਾਹਰ ਸੀ, ਕਹਿੰਦੇ ਨੇ ਚਲਾਈ। ਤੁਹਾਡੇ ਕੀ ਲੱਗਦੇ? ਮੇਰੇ ਬ੍ਰਦਰ ਅਮਿਤ ਬੜਾ ਵੱਡੇ ਨੇ, ਯਾਨੀ ਕਿ ਕਿਹੜੀ ਅੱਖ 'ਚ ਲੱਕੜ ਲੱਗੀ ਸੀ? ਇਸ 'ਚ ਤੇ ਇਧਰਲੀ ਅੱਖ ਪਹਿਲਾਂ ਹੀ ਖਰਾਬ ਸੀ, ਪਹਿਲਾਂ ਹੀ ਮੰਨਦਾ ਨਹੀਂ ਹੈਗਾ, ਪਹਿਲਾਂ ਤੋਂ ਮੰਨਦਾ ਨਹੀਂ ਹੈਗਾ ਕੋਈ ਵੀ ਕਹਿਣਾ ਜੀ, ਪਹਿਲਾਂ ਬਹੁਤ ਜ਼ੋਰ ਲਾਇਆ ਤੇ ਪ੍ਰੈਸ਼ਰ ਕਰਾ ਦਿੰਦੇ, ਮੰਨਦਾ ਨਹੀਂ ਹੈਗਾ, ਹੁਣ ਵੀ ਜਾਣ ਕੇ ਜ਼ਬਰਦਸਤੀ ਅਮਰੀਕਾ 'ਚ ਚਲਾ ਜਾਂਦਾ। ਹੁਣ ਜਿਵੇਂ ਬਾਪੂ ਇਹਨੂੰ ਮਰਨਾ ਨੀ ਗਾ ਰੁਮਾਲ ਨਾਲ, ਇੱਕ ਮੇਰੀ ਸੁਣ ਲਾ ਗੱਲ ਧਿਆਨ ਨਾਲ, ਘਬਰਾ ਨਾ, ਆਪਾਂ ਅੱਖ ਬਣਾ ਕੇ ਹਟਾਂਗੇ ਤੇਰੀ, ਠੀਕ ਆ? ਅੱਛਾ, ਘਬਰਾਉਣਾ ਨੀ ਤੂੰ, ਮੰਨਦਾ ਨੀ ਹੈਗਾ। ਕਿੱਥੋਂ ਆਏ ਹੋ? ਮੈਂ ਨਵਾਂ ਸ਼ਹਿਰ ਤੋਂ ਆਇਆ, ਸਕੂਪਰ ਸੋ ਨਹੀਂ ਆਉਂਦੀ ਹੈ ਨਾ ਤੇ, ਹਾਂ ਜਿਹਨੇ ਸੁਣਦਾ ਨੀ ਬੋਲਦੀ ਨੀ। ਤੁਸੀਂ ਨਾ, ਅੱਛਾ ਤੁਹਾਡੀ ਬੇਟੀ ਆ ਉਹ, ਮੰਗਲਵਾਰੀ ਆਏ ਸੀ। ਹਾਂ ਹਾਂ ਮੈਨੂੰ ਚੇਤੇ, ਸੋਨੀਆ ਨੂੰ ਜਾਣਦਾ। ਤੂੰ ਨਾ ਬਾਪੂ ਘਬਰਾ ਨਾ, ਤੁਸੀਂ ਬੈਠੋ, ਆਪਾਂ ਡਾਕਟਰ ਤੋਂ ਟਾਈਮ ਲੈ ਕੇ ਦਿੰਦੇ ਆ, ਆਪਾਂ ਇੱਕ ਹੋਰ ਡਾਕਟਰ ਨੂੰ ਦਿਖਾਉਂਦੇ ਆ, ਠੀਕ ਆ? ਫਿਕਰ ਨਾ ਕਰ, ਕੀ ਨਾਂ ਤੇਰਾ? ਤੂੰ ਦੱਸ ਨਾ, ਜਸਵੀਰ ਸਿੰਘ ਮੁੰਦਰਾ ਵਾਲਾ, ਮੁੰਦਰਾ ਵਾਲਾ ਹੈ।
ਕੋਈ ਨਾ ਬਾਪੂ ਛੇ ਵਜੇ ਡੀਐਮਸੀ ਵਾਲੇ ਡਾਕਟਰ ਮਿਲੂਗੇ ਜੀ, 6 ਵਜੇ ਦਾ ਟਾਈਮ ਮਿਲਿਆ ਉਹਨਾਂ ਤੋਂ, ਆਪਾਂ ਨੂੰ 4:15 ਹੋ ਗਏ ਆ, ਅੱਧੇ ਪੌਣੇ ਘੰਟੇ ਚ ਆਪਾਂ ਤੁਰਾਂਗੇ ਇੱਥੋਂ ਜਾ ਕੇ ਉਹਨਾਂ ਜਿਹੜੇ 7-8 ਪੇਸ਼ੈਂਟਾਂ ਨੂੰ ਜਵਾਬ ਮਿਲਿਆ ਆਪਾਂ ਇੱਕ ਵਾਰੀ ਉੱਥੇ ਚੈੱਕਅਪ ਕਰਾ ਕੇ ਆਉਂਦੇ। ਠੀਕ ਹੈ ਜੀ, ਕੋਈ ਨਾ ਬੈਠੋ। ਸੋਮਵਾਰ ਬਾਪੂ ਠੱਕਰ ਵਾਲੀਆ ਮੈਨੂੰ ਲਖਵੀਰ ਦਾ ਵੀ ਫੋਨ ਆ ਗਿਆ ਸੀ ਆਪਣੇ ਦਾ, ਤੇ ਤੂੰ ਅੱਧਾ ਘੰਟਾ ਬੈਠ, ਉਦੋਂ ਬਾਅਦ ਤੈਨੂੰ ਗੱਡੀ ਚ ਅਸੀਂ ਲੈ ਕੇ ਚੱਲਦੇ ਆ ਦਯਾਨੰਦ ਹਸਪਤਾਲ, ਉੱਥੇ ਚੱਲ ਕੇ ਦਿਖਾ ਕੇ ਆਉਂਦੇ ਆਪਾਂ ਮਸ਼ੀਨਾਂ ਤੇ। ਠੀਕ ਆ, ਕੋਈ ਨਾ ਜੋ ਵੀ ਹੋ ਸਕਿਆ ਇਤਰੇ ਨਾਲ ਆ, ਘਬਰਾਉਣਾ ਨੀਗਾ। ਠੀਕ ਆ, ਜਿੱਥੇ ਤੀਕਰ ਜਾਣਾ ਪਿਆ ਚੱਲਾਂਗੇ ਆਪਾਂ, ਬਸ ਤੈਨੂੰ ਪਰਮਾਤਮਾ ਅੱਖਾਂ ਦੀ ਲਾਈਟ ਦੇ ਦੇਣ ਬਸ। ਠੀਕ ਆ, ਹੋਰ ਕਿਹਨਾਂ ਨੂੰ ਜਵਾਬ ਮਿਲਿਆ ਜੀ ਇਹਨਾਂ ਨੂੰ? ਕੋਈ ਨਾ ਬਾਪੂ, ਕੀ ਹੋਇਆ ਕੀ ਤੁਹਾਨੂੰ? ਨਹੀਂ, ਓਦਾਂ ਦਾ ਹੋ ਸਕਦਾ ਪਰ ਸ਼ੂਗਰ ਵਾਧਾ ਕਰਕੇ ਨਹੀਂ ਹੋ ਸਕਦਾ। ਕਿੱਥੋਂ ਆਏ ਇਹ? ਤੁਹਾਡੇ ਨਾਲ ਕੌਣ ਆ? ਤੁਹਾਡੇ? ਫਿਰ ਆਪਾਂ ਇਹਨਾਂ ਨੂੰ ਇੱਥੇ ਰੱਖ ਕੇ ਇਹਨਾਂ ਨੇ ਸ਼ੂਗਰ ਕੰਟਰੋਲ ਕਰ ਲੈਂਦੇ ਆ, ਹੈਨਾ? ਕੋਈ ਨਾ ਬਿਠਾਓ, ਕੋਈ ਨਾ ਤੁਸੀਂ ਬਿਠਾਓ, ਫਿਕਰ ਨਾ ਕਰੋ, ਆਪਾਂ ਕਰਦੇ ਹਾਂ ਹੱਲ। ਹਾਂ ਪੁੱਤ, ਕਿਵੇਂ ਆ? ਇਧਰ ਦੇਖ ਇਧਰ ਨੂੰ, ਇਹਦੇ ਵਾਸਤੇ ਕੀ ਕਿਹਾ ਡਾਕਟਰਾਂ ਨੇ? ਇਹਦੇ ਵਾਸਤੇ ਕੁਝ ਨਹੀਂ ਲਿਖ ਕੇ ਦਿੱਤਾ ਜੀ, ਉਹ ਕਹਿੰਦੇ ਨਿਗਾਹ ਨਿਵਾਣੀ ਬੱਚੇ ਦੀ, ਮਨੇ ਕਰਤਾ ਜੀ ਉਹਨਾਂ ਨੇ। ਇਹਦੇ ਜਨਮ ਤੋਂ ਹੀ ਇਹ ਅੱਧ ਅੱਖ? ਹਾਂਜੀ। ਉਹ ਉਹਨੇ ਲੈ ਕੇ ਸੀ ਨਾ ਗੁੜੀਆ ਦੇ ਗੱਲ ਤੇ ਸੀ। ਹਾਂ ਹਾਂ, ਮੈਨੂੰ ਪਤਾ ਵੀ ਇਹ ਦੋਨੇ ਭੈਣ ਭਰਾ ਹੀ ਸੀ। ਹਾਂਜੀ। ਹਾਂ, ਉਹ ਗੁੜੀਆ ਕਿੱਥੇ ਆ? ਉਹ ਗੁੜੀਆ ਨੂੰ ਤਾਂ ਨਹੀਂ ਲੈ ਕੇ ਆਈ ਜੀ, ਉਹ ਡਾਕਟਰਾਂ ਨੇ 3 ਮਹੀਨੇ ਦਿੱਤੇ ਸੀਗੇ ਵੀ ਮਾਸ ਕਰੋ ਇਹਦੇ, ਉਹ ਮਾਸ ਕਰਦੇ ਆ ਵੀ ਬੈਲਟ ਲਾ ਕੇ ਰੱਖਣੀ ਆ, ਮਾਸ ਕਰਨੀ ਉਹ ਕਰਦੇ ਆ ਜੀ ਉਹਦੇ, ਉਹਨੂੰ ਤਾਂ ਨਹੀਂ ਲੈ ਕੇ ਵੀ ਅੱਜ ਤੱਕ ਕਾਇਮ ਪਿੱਛੇ ਮੁੰਡੇ ਦੀ ਅੱਖ ਦਿਖਾਉਣ ਆ ਗਏ। ਉਹਦਾ ਆਪਾਂ ਰਾਸ਼ਨ ਦਿੱਤਾ ਜੀ ਤੁਹਾਨੂੰ? ਹਾਂਜੀ। ਠੀਕ ਆ, ਇਹਨੂੰ ਵੀ ਭੇਜੋ ਇੱਕ ਵਾਰੀ ਉੱਥੇ, ਦੱਸ ਦਿੰਦੇ ਵੀ ਸਰ ਜੀ ਦੋ ਦੋ ਸਾਰਾ ਜਿਹੜੇ ਇੱਕ ਜਣੇ ਨੇ ਸ਼ਾਇਦ ਜਾਣਾ ਨਹੀਂ, ਉਹਨਾਂ ਨੇ ਪਹਿਲਾਂ ਚੈੱਕ ਕਰਾਇਆ ਹੋਇਆ ਉੱਥੇ, ਬਾਕੀ ਜਿਹੜੇ ਜਾਣ ਵਾਲੇ ਹੈਗੇ ਉਹਨਾਂ ਨੂੰ ਭੇਜੋ। ਹਾਂਜੀ, ਜਿਹੜੇ 10 ਅੱਖਾਂ ਦੇ ਮਰੀਜ਼ ਜਿਨ੍ਹਾਂ ਨੂੰ ਡਾਕਟਰਾਂ ਨੇ ਇੱਥੋਂ ਜਵਾਬ ਦੇ ਦਿੱਤਾ, ਉਹਨਾਂ ਨੂੰ ਅਸੀਂ ਅੱਗੋਂ ਹੁਣ ਦਯਾਨੰਦ ਹਸਪਤਾਲ ਵਾ ਇੱਕ ਵਾਰ ਚੈੱਕਅਪ ਕਰਾਉਣ ਲਈ ਲੈ ਕੇ ਚੱਲੇ ਹਾਂ। 6 ਵਜੇ ਦਾ ਟਾਈਮ ਮਿਲਿਆ ਡਾਕਟਰ ਤੋਂ, ਅਤੇ ਆਪਾਂ 5:15 ਇੱਥੋਂ ਤੁਰਾਂਗੇ, ਦਯਾਨੰਦ ਹਸਪਤਾਲ ਜਾ ਕੇ ਇੱਕ ਵਾਰੀ ਚੈੱਕਅਪ ਕਰਾਵਾਂਗੇ, ਅਤੇ ਉਹ 10 ਮਰੀਜ਼ ਇੱਥੇ ਆ ਕੇ ਆਪਾਂ ਆਪਣੇ ਸਾਡੇ ਵਲੰਟੀਅਰ ਨੂੰ ਨਾਮ ਦਰਜ ਕਰਾ ਦਿਓ ਆਪਾਂ, ਤਾਂ ਜੋ 5:15 ਚੱਲ ਸਕੀਏ। ਅਤੇ ਬਾਕੀ ਜਿਹੜੇ ਇੱਥੇ ਅੱਜ ਸਾਡੇ ਕੈਂਪ ਦੇ ਵਿੱਚ ਤੁਸੀਂ ਆਏ ਸਾਰੇ ਬਾਪੂ ਬਜ਼ੁਰਗ ਸਾਡੀਆਂ ਮਾਵਾਂ, ਉਹਨਾਂ ਦਾ ਬਹੁਤ ਧੰਨਵਾਦ ਆ। ਅਤੇ ਸੱਚੇ ਪਾਤਸ਼ਾਹ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਤੁਹਾਨੂੰ ਵਾਪਸ ਦੇਣ, ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਅਰਦਾਸ ਕਰਦੇ ਹਾਂ ਅਤੇ ਤੁਸੀਂ ਤੰਦਰੁਸਤ ਹੋਵੋ। ਬਹੁਤ ਬਹੁਤ ਸ਼ੁਕਰੀਆ। ਅਰਦਾਸ ਕਰਿਓ ਵੀਰਿੰਦਰ ਸਿੰਘ ਗਰੇਵਾਲ ਅਤੇ ਸਰਬਜੀਤ ਸਿੰਘ ਗਰੇਵਾਲ ਦੀ, ਸੱਚੇ ਪਾਤਸ਼ਾਹ ਆਤਮਾ ਨੂੰ ਸ਼ਾਂਤੀ ਦੇਣ, ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ, ਪਰਿਵਾਰ ਨੂੰ ਪਿੱਛਿਆਂ ਭਾਣਾ ਮੰਨਣ ਦਾ ਬਲ ਬਖਸ਼ਣ। ਬਸ ਇਹ ਬੇਨਤੀ ਹੈ ਜੀ, ਜ਼ਰੂਰ ਅਰਦਾਸ ਕਰਿਓ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।